ਦੀਨਾ ਨਗਰ ਵਿੱਚ ਆਲ ਇੰਡੀਆ ਯੂਥ ਸਟੂਡੈਂਟ ਫੈਡਰੇਸ਼ਨ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਪੰਜਾਬ ਵੱਲੋਂ ਭਗਤ ਸਿੰਘ ਨੈਸ਼ਨਲ ਅਨਇੰਪਲਾਈ ਗਰੰਟੀ ਐਕਟ ਲਾਗੂ ਕਰਾਉਣ ਸੰਬੰਧੀ ਅਤੇ ਪਾਣੀ ਦੀ ਸੰਭਾਲ ਲਈ ਮੋਟਰਸਾਈਕਲ ਰੈਲੀ ਕੱਢੀ ਗਈ। ਇਹ ਰੈਲੀ 12 ਅਗਸਤ ਤੋਂ ਸੈਨੀਵਾਲਾ ਤੋਂ ਸ਼ੁਰੂ ਹੋਈ ਸੀ, 28 ਸਤੰਬਰ ਨੂੰ ਜਲੰਧਰ ਵਿਖੇ ਖਤਮ ਹੋਵੇਗੀ। ਅੱਜ ਦੀਨਾਨਗਰ ਪਹੁੰਚਣ ਤੇ ਸੈਂਕੜੋ ਮੋਟਰਸਾਈਕਲਾਂ ਤੇ ਸਵਾਰ ਝੰਡੀਆਂ ਨਾਲ ਲੈਸ ਨੌਜਵਾਨਾਂ ਨੇ ਇਨਕਲਾਬੀ ਜੋਸ਼ੋ ਖਰੋਸ਼ ਨਾਲ ਨਿੱਘਾ ਸਵਾਗਤ ਕੀਤਾ ਗਿਆ। ਇਹ ਰੈਲੀ ਦੀਨਾਨਗਰ ਦੇ ਪਿੰਡਾਂ ਵਿੱਚ 2 ਦਿਨ ਨੌਜਵਾਨਾਂ ਨੂੰ ਸੰਦੇਸ਼ ਦੇਣ ਤੋਂ ਬਾਅਦ ਪਠਾਨਕੋਟ ਜਾਵੇਗੀ ਅਤੇ 28 ਨੂੰ ਜਲੰਧਰ ਵਿਖੇ ਸਮਾਪਤ ਹੋਵੇਗੀ। ਸਰ, ਭਾਰਤ ਨੌਜਵਾਨ ਸਭਾ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ 12 ਅਗਸਤ 2018 ਨੂੰ ਸਾਡੇ ਮਹਾਨ ਸ਼ਹੀਦ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਰਾਜਗੁਰੂ ਸੁਖਦੇਵ ਦੇ ਸ਼ਹੀਦੀ ਸਮਾਰਕ ਹੁਸੈਨੀਵਾਲਾ ਜ਼ਿਲ੍ਹਾ ਫਿਰੋਜ਼ਪੁਰ ਤੋਂ 4 ਜਥੇ ਪੂਰੇ ਪੰਜਾਬ ਲਈ ਤੋਰੇ ਗਏ ਸੀ। ਉਹਨਾਂ ਜਥਿਆਂ ਦਾ ਮੁੱਖ ਮਕਸਦ ਸੀ ਕਿ ਦੇਸ਼ ਦੀ ਜਵਾਨੀ ਨੂੰ ਰੁਜ਼ਗਾਰ ਚਾਹੀਦਾ, ਬਨੇਗਾ ਦਾ ਅਧਿਕਾਰ ਚਾਹੀਦਾ ਔਰ ਪੰਜਾਬ ਦੀ ਬੰਜਰ ਹੋ ਰਹੀ ਧਰਤੀ ਨੂੰ ਬਚਾਉਣ ਲਈ ਪਾਣੀਆਂ ਦਾ ਭੰਡਾਰ ਚਾਹੀਦਾ। ਇਸ ਮਕਸਦ ਨੂੰ ਲੈ ਕੇ 4 ਜਥੇ ਜੋ ਤੋਰੇ ਗਏ ਨੇ, ਉਹਨਾਂ ਵਿੱਚੋਂ ਇੱਕ ਜਥਾ ਜੋ ਮਾਝੇ ਖੇਤਰ ਨਾਲ ਸੰਬੰਧਿਤ ਹੈ, ਉਹ ਜਿਹੜਾ ਜਥਾ ਹੈ ਉਹ ਅੰਮ੍ਰਿਤਸਰ ਔਰ ਤਰਨ ਤਾਰਨ ਜ਼ਿਲ੍ਹਿਆਂ ਦੇ ਵਿੱਚ ਹੁੰਦਾ ਹੋਇਆ ਅੱਜ ਗੁਰਦਾਸਪੁਰ ਦੇ ਵਿੱਚ ਪਹੁੰਚਿਆ ਔਰ ਦੀਨਾਨਗਰ ਦੇ ਵਿੱਚ ਫਸਟ ਡੇ ਦੇ ਵਿੱਚ ਜਿਹੜੇ ਵਿਦਿਆਰਥੀਆਂ ਨੌਜਵਾਨਾਂ ਵੱਲੋਂ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ ਔਰ ਅਸੀਂ ਸ਼ਹਿਰ ਦੀਆਂ ਗਲੀਆਂ ਮੁਹੱਲਿਆਂ ਵਿੱਚ ਜਾ ਕੇ ਪਿੰਡਾਂ ਵਿੱਚ ਜਾ ਕੇ ਇਸ ਗੱਲ ਦਾ ਹੋਕਾ ਦੇ ਰਹੇ ਹਾਂ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਭਗਤ ਸਿੰਘ ਦੇ ਨਾਂ ਤੇ ਭਗਤ ਸਿੰਘ ਨੈਸ਼ਨਲ ਇੰਪਲਾਇਮੈਂਟ ਗਰੰਟੀ ਐਕਟ ਬਣਨਾ ਚਾਹੀਦਾ ਹੈ ਤਾਂ ਕਿ ਦੇਸ਼ ਦੀ ਜਵਾਨੀ ਨੂੰ ਰੁਜ਼ਗਾਰ ਦਿੱਤਾ ਜਾ ਸਕੇ ਔਰ ਦੇਸ਼ ਦੀ ਜਵਾਨੀ ਨੂੰ ਰੁਜ਼ਗਾਰ ਦੇਣ ਦੇ ਨਾਲ ਜਿਹੜੇ ਦੇਸ਼ ਦੇ ਨੌਜਵਾਨ ਨੇ ਜਿਹੜੇ ਨਸ਼ਿਆਂ ਵਾਲੇ ਪਾਸੇ ਤੋਰੇ ਜਾ ਰਹੇ ਨੇ, ਦੇਸ਼ ਦੇ ਜਿਹੜੇ ਨੌਜਵਾਨ ਨੇ ਉਹ ਲੁੱਟਾਂ ਵਾਲੇ ਪਾਸੇ ਤੋਰੇ ਜਾ ਰਹੇ ਨੇ, ਆਤਮ ਹੱਤਿਆ ਕਰ ਰਹੇ ਨੇ, ਉਹਨਾਂ ਨੂੰ ਰੋਕਿਆ ਜਾ ਸਕੇ, ਇਹ ਸਾਡਾ ਮੁੱਖ ਮਕਸਦ ਹੈ। ਔਰ ਜਿਹੜਾ ਦੂਸਰਾ ਅਹਿਮ ਏਜੰਡਾ ਹੈ ਸਾਡਾ ਕਿ ਸਾਡੇ ਪੰਜਾਬ ਦੀ ਧਰਤੀ ਜਿਹਨੂੰ ਅਸੀਂ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਸੀ, ਅੱਜ ਉਸ ਧਰਤੀ ਦੇ ਵਿੱਚ ਜਿਹੜਾ ਹੈ ਲਗਾਤਾਰ ਉਹ ਅਸੀਂ ਧਰਤੀ ਦੇ ਵਿੱਚੋਂ ਪਾਣੀ ਕੱਢ ਰਹੇ ਹਾਂ ਔਰ ਧਰਤੀ ਜਿਹੜੀ ਹੈ ਬੰਜਰ ਹੋਣ ਜਾ ਰਹੀ ਹੈ। ਅੱਜ ਗੁਰਦਾਸਪੁਰ ਵਿੱਚ ਐਂਟਰ ਹੋਇਆ ਇਹ ਜਥਾ ਸਾਡੇ ਦੀਨਾਨਗਰ ਵਿੱਚ 2 ਦਿਨ ਚੱਲੇਗਾ, ਉਸ ਤੋਂ ਬਾਅਦ ਇਹ ਜਥਾ ਪਠਾਨਕੋਟ ਡਿਸਟ੍ਰਿਕਟ ਵਾਸਤੇ ਰਵਾਨਾ ਹੋਏਗਾ, ਜਿਹਦੇ ਵਿੱਚ ਅਸੀਂ ਪਿੰਡਾਂ ਵੱਖ ਵੱਖ ਪਿੰਡਾਂ ਵਿੱਚ ਜਾ ਕੇ ਆਪਣੀ ਮੰਗਾਂ ਨੂੰ ਰੱਖਾਂਗੇ। ਜਿਹੜੀ ਸਾਡੀ ਮੇਨ ਮੰਗ ਹੈ ਬਨੇਗਾ ਨੂੰ ਲੈ ਕੇ ਭਗਤ ਸਿੰਘ ਨੈਸ਼ਨਲ ਇੰਪਲਾਇਮੈਂਟ ਗਰੰਟੀ ਐਕਟ ਦੇ ਤਹਿਤ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਏ। ਜੇ ਰੁਜ਼ਗਾਰ ਨਹੀਂ ਹੈਗਾ ਇਹਨਾਂ ਸਰਕਾਰਾਂ ਕੋਲ ਤਾਂ ਉਹ ਬੇਰੁਜ਼ਗਾਰੀ ਭੱਤਾ ਦੇਣ। ਅਗਰ ਇਹਦੇ ਵਾਸਤੇ ਸਾਡੀ ਜਿਹੜੀ ਰਣਨੀਤੀ ਉਹ ਚੱਲ ਰਹੀ ਹੈ ਕਿ ਜੇ ਇਸ ਮੰਗਾਂ ਤੇ ਸਾਡੀਆਂ ਤੇ ਗੌਰ ਨਹੀਂ ਹੋਈ, ਸਰਕਾਰ ਨੇ ਇੱਥੇ ਨਹੀਂ ਗੌਰ ਕੀਤਾ ਤੇ ਆਪਾਂ ਆਉਣ ਵਾਲੇ ਸਮੇਂ 'ਚ ਨਵੰਬਰ ਮਹੀਨੇ 2018 'ਚ ਇਹਦੀ ਕੋਈ ਰਣਨੀਤੀ ਬਣਾ ਕੇ ਆਪਾਂ ਪਾਰਲੀਮੈਂਟ ਦਾ ਘਿਰਾਓ ਕਰਾਂਗੇ ਤੇ ਆਪਣੀਆਂ ਮੰਗਾਂ ਨੂੰ ਆਪਣੇ ਨੌਜਵਾਨ ਪੀੜ੍ਹੀ ਨੂੰ ਆਪਣਾ ਉਹਨਾਂ ਦਾ ਹੱਕ ਦਵਾਵਾਂਗੇ ਅਤੇ ਉਹਦੇ ਲਈ ਆਪਾਂ ਪੂਰੀ ਲੜਾਈ ਲੜਨ ਲਈ ਤਿਆਰ ਹਾਂ ਤੇ ਹਮੇਸ਼ਾ। ਜਾਗਤੀ ਲੈ ਲਈ ਦੀਨਾਨਗਰ ਤੋਂ ਵਿੱਕੀ ਮਲਿਕ ਦੀ ਰਿਪੋਰਟ।